ਰਾਤੀ ਐਨ ਵੀ ਪਈ ਸੀ ਯਾਰ ਥੋੜੀ ਬਹੁਤੀ ਨਹੀਂ ਪਈ ਹੈ ਸੀ ਥੋੜੀ ਜੀ ਚਾਰ ਦਾ ਰੱਖਿਆ ਸੀ ਮੈਂ ਬੂਹੇ ਗਿਆ ਰਾਤ ਚੜਿਆ ਬੜਾ ਸੀ ਰਾਤ ਪਹਿਲਾਂ ਨਿਕਲ ਗਿਆ ਰਾਹੀ ਫਿਰ ਇੱਥੋਂ ਗਿਆ ਲੈ ਗਿਆ ਬੜਾ ਲਿਸ਼ਕੇ ਬੜੀ ਭੈੜੀ ਪੈਂਦੀ ਮੈਂ ਜੇ ਲਿਸ਼ਕੇ ਪੈਂਦੀ ਮੈਂ ਚਾਦਰ ਮੂੰਹ ਲੈ ਲੈਂਦਾ ਹੈਗਾ ਸਾਹਮਣੇ ਬੂਹੇ ਗਿਆ ਮੰਜੀਆਂ ਸਿਰ ਉੱਗਦੀ ਰੱਖਣ ਦੇ ਚਾਦਰ ਮੂੰਹ ਤੇ ਲਿਆ ਕੀ ਉਹ ਨਾ ਸੀ ਉਹ ਕਬੂਤਰ ਵਾਲਾ ਸਾਹਿਬ ਲਿਸ਼ਕੇ ਬੜੀ ਭੈੜੀ ਬਾਤ ਸਾਹਮਣਾ ਜਿਵੇਂ ਅੰਦਰ ਤੱਕ ਕੰਨ ਤੱਕ ਚੇਟਾ ਲੱਗ ਨਹੀਂ ਹੋਣਾ ਤੇ ਅੱਗੇ ਮਾਨੇ ਹੋ ਰਿਹਾ ਬੱਚਾ ਕਹਿੰਦਾ ਡਾਲਣ ਦਾ ਭਰਾ ਅਰੇ ਸਾਨੂੰ ਤਾਂ ਲਾਬਾ ਨਾਲ ਬਾਹਰ ਉਲਟਾ ਬਾਹਰ ਬੱਚੇ ਯਾਰ ਰੱਖ ਰਿਹਾ ਜਿਸ ਕੇ ਡਾਲਣ ਦਾ ਜੀਅ ਲੈ ਕਰਨੇ ਆਹੋ ਮੈਂ ਆਪੇ ਦਾ ਤੇ ਮਾਨੇ ਮੰਗੇ ਤੈਨੂੰ ਹੋਣੀ ਇਹਨਾਂ ਘਰ ਜਾ ਕੇ ਬਾਰੇ ਘਰ ਹਰ ਸਿੱਧੀ ਬਦਰੀ ਹੋਣਾ ਮੇਰੀ ਨਹੀਂ ਭਾਲੇ ਭਾਲੇ ਪੈ ਗਈ ਆਹੋ बच्चे बंदे बज गए ਆਹੋ ਤੇ ਥੱਲੇ ਵੱਜ ਕੇ ਫਿਰ ਇਹ ਰੱਬੀ ਕੰਮ ਹੀ ਨੇ ਸਾਰੇ ਫਿਰ ਆਹ ਡਾ ਵੀ ਰੱਬੀ ਕੰਮ ਹੀ ਸਾਹ ਲੈਂਦੇ ਪਏ ਵੀ ਰੱਬੀ ਕੰਮ ਇਹ ਮਖਲੂਕ ਹੈ ਵੀ ਉਹ ਚੀਜ਼ ਨਹੀਂ ਜਿਹੜੀ ਤੂੰ ਆਉਂਦਾ ਪਿਆ ਬੰਦਾ ਲੈ ਪਤਾ ਕੇ ਘਰ ਨੂੰ ਤੇ ਉਹ ਦੋਏ ਭੈਣ ਭਰਾ ਤੇ ਗਏ ਇਹ ਜਦ ਮੁੰਜੀ ਕੱਟਿਆ ਤੇ ਭਰਾਈ ਰੱਖ ਗਿਆ ਹੀ ਹੈ ਉਹ ਮੁੰਡੇ ਰੱਖ ਲਿਆ ਤੂੰ ਭਰਾ ਲਿਆ ਤੂੰ ਡਰੰਮ ਤੇ ਜਾ ਵੜ ਉਹ ਭਾਈ ਜਦੋਂ ਤੂੰ ਡਰੰਮ ਥੱਲੇ ਵੜਿਆ ਤੇ ਉਹ ਤੇ ਪੈਲੀ ਚੜ ਗਿਆ ਰੱਖਣੀ ਹੈ ਡਰੰਮ ਥੱਲੇ ਉਹ ਕੁੜੀਆਂ ਨਾਲ ਗਈਆਂ ਇੱਕੋ ਜਿਹੜਾ ਭਰਾ ਸੀ ਛੋਟਾ ਸੀ ਤੇ ਇਹ ਮੁੰਜ ਬਦਲਿਆ ਪਿਆ ਤੇ ਇਕੱਠੀ ਕਰ ਆਈਏ ਉੱਤੇ ਪ੍ਰਾਈਜ ਦੇ ਉਸ ਬਲੇ ਦੇ ਉਹਨੂੰ ਡਰੰਮ ਦੇ ਨਾ ਕਿਤਨਾ ਡਰੰਮ ਦੇ ਦੋ ਡਰੰਮ ਤੇ ਪੇ ਜੋ ਡਰੰਮ ਮਰ ਗਿਆ ਉਹ ਭਾਈ ਨੇ ਮਰ ਗਿਆ ਤਾਂ ਡਰੰਮ ਪਾਟ ਗਿਆ ਹੈ ਲੈ ਛੱਡ ਦੇ ਡਰੰਮ ਪੈ ਜੋ ਇਹ ਬੜੀ ਸਪੈ ਆ ਜਾਂਦਾ ਜੀ ਮੈਂ ਆ ਗਿਆ ਬੀਜੀ ਆ ਬੀਜੀ ਸਾ ਦੇਗਾ ਬੀਜੀ ਸਾ ਸਾ ਸੇ ਦੀ ਬੰਦੇ ਫਾੜ ਫਾੜ ਜਾ ਮੈਂ ਨਹੀਂ ਸਾ ਇਸ ਦਾ ਨਾ ਪੰਗੂ ਤਾਂ ਕਿ ਤੂੰ ਆ ਗਿਆ ਯਾਰ ਬੜਾ ਭੰਗਾ ਰੱਖ ਰੱਖ ਜੇ